अस्सलाम वालेकुम नाजरीन, मैं थोड़ी मेजबान अबीरा खान ते फन टाइम विद अबीरा खान प्रोग्राम से गया नु। नाजरीन फाइनली आज मैं करतारपुर पहुंच गई हां। बहुत ज्यादा चेकिंग तो बाद, बहुत ज्यादा मरहलियां तो बाद मैं इत्थे पहुंची पार्किंग च। ते हुण आपां अंदर जावांगे, देखांगे कौन-कौन आया, किन्ने साडे मित्र आए होए आ, किन्ने लोग मिल रहे आ। चलो चलदे हां आपां अंदर अंदर, क्योंकि बहुत दूर सां चल के जाना पैणा वा। पहले असीं टिकट लैणी आ, टिकट दिखाई जरा। इन्नी धुप दे विच इन्नी दूर तुर के जाना थोड़ा मुश्किल लग रहा वा, पर थोड़े वास्ते मैं भी करन तैयार हाँ। इत्थे तक पहुँच गई हाँ, क्योंकि बहुत ही चढ़दा पंजाब तो लोग मिलन ही आए हुए आ। देखते सन कौन कौन मिलन आया, आपां सारिआं नाल गलबात करांगे। ते मैनूं बड़ा चाह सी मिलन दा सारिआं नाल। हवा भी बहुत वधिया चल रही आ, हालांकि धुप बड़ी है, लेकिन इन्नी गर्मी नहीं इत्थे फील हो रही, क्योंकि हवा बहुत वधिया चल रही आ। चल टिकट लै लईए। उड़ गए बाल मेरे, हुण सानूं गड्डी लै के जाएगी अंदर करतारपुर साहब। ते आपां अंदर जा के फिर सारिआं नाल मिल सकदे हाँ। बहुत ज़्यादा सख्ती आ, बहुत ज़्यादा चैकिंग हुंदी आ, ते चैक कर कुर के भेजा जांदा वा। कैमरा लाउण दी परमिशन नहीं है, इस वास्ते सानूं फोन दे नाल ही वीडियो बनानी पै रही है। ते अगे वी आपां जिहड़ी वीडियो बनावांगे ते सारा कुछ देख सोच समझ के, कि ताकि इत्थे दे जिहड़े वी असूल आ टुटन ना, उन्हां दे मुताबिक असीं वीडियो बनाईए। अज्ज तुहानूं सारा मैं विजिट करावांगी अपनी इस वीडियो च। करतारपुर साहिब दा बहुत सारे लोग इत्थे आंदे आ, ते जगह बहुत सोहणी आ। तुसीं देख सकदे हो तेज़ हवा चल रही आ, मेरे झाटे बिखर रहे ने, मेरे झाटे नहीं संभाले जा रहे इस वक्त। मेरे कोल इन्ने सोहणे बाल बनाए सी, घंटा ला के मीना मुना ला के मैं उजड़ जाना, जदों मैं नीचे उतरना चुहानी वाली चढ़ेल लगना ना, ते डारा मेरियां पलकां इन्हां लाथ के उड़ जान, मेरा चिमड़ जान, पता चले एक अख ते पलक लगी दूजी ते लगी नहीं। ते इस वास्ते चलो अंदर वल चलदे हां, आपां पहुंचण आ लई आ, ते देखदे हां कि कौन कौन आया। जी नाजरीन, मैं हुण करतारपुर साहब की मार्केट च आ गई हाँ। इत्थे काफ़ी ज़्यादा शॉप्स आ, ते बहुत सारे लोग आए हुए आ, ते चढ़दा पंजाब तो मार्केट दे विच भी हाले तो गर्मी बहुत आ, इन्ने लोग नहीं है, थोड़ी वीरानगी वीरानगी आ, पर थोड़े बहुत लोग असीं उन्हां नाल कोशिश करांगे थोड़ी बहुत गल कर सकीए, पुछ सकीए उन्हां नूं चढ़दा पंजाब दे हवाले नाल। बड़ी मुश्किल आज पहुंची हां, लेकिन मैं पहुंच गई हां। नाजरीन तुहाडे वास्ते मैनूं पता है चढ़दा पंजाब दे लोकां ने मैनूं बहुता वेखना वा। अच्छा इत्थे किहड़ी किहड़ी शै मतलब तुसीं हल तक देखी? इह सारियां देखियां जी। कदों दे आए हां? ਅਸੀਂ ਸਵੇਰ ਦੇ 9 ਵਜੇ ਦੇ। ਵਾਪਸੀ ਕਿਦੋਂ ਤੁਹਾਡੀ? ਵਾਪਸੀ ਬਸ ਹੁਣ 3 ਵਜੇ ਜਾ ਰਹੇ ਹਾਂ। ਹਲੇ ਤੁਹਾਡਾ ਜੀ ਕਰਦਾ ਇੱਥੇ ਰੁਕਣ ਨੂੰ? ਹਾਂਜੀ ਬਹੁਤ ਜ਼ਿਆਦਾ। ਦਰਸ਼ਨ ਕਰ ਲਏ ਤੁਸੀਂ? ਹਾਂਜੀ ਦਰਸ਼ਨ ਕਰ ਲਿਆ ਜੀ ਮੈਂ। ਹੈ ਰੱਬਾ ਜਿਹੜੇ ਦਰਸ਼ਨ ਕਰਨ ਆਏ ਆ, ਤੇ ਮੈਂ ਪਹਿਲੇ ਉਹਨਾਂ ਨੂੰ ਕਿਹਾ ਸੀ, ਮੈਂ ਇੰਸਟਾਗ੍ਰਾਮ ਤੇ ਵੀ ਕਹਿ ਦਿੰਦੀ ਹਾਂ, ਮੇਰੇ ਲਈ ਅਰਦਾਸ ਲਾਜ਼ਮੀ ਕਰਨਾ, ਤੁਸੀਂ ਵੀ ਕਰਨਾ ਹੈ? ਹਾਂਜੀ ਹਾਂਜੀ ਜ਼ਰੂਰ ਜ਼ਰੂਰ ਜੀ। ਕੀ ਅਰਦਾਸ ਕਰੂੰਗੇ? ਕਿ ਮੈਂ ਦਿਲਜੀਤ ਜੀ ਨਾਲ ਜਲਦੀ ਜਲਦੀ ਫਿਲਮ ਕਰ ਲਵਾਂ। ਕਿਹੜੀ? ਦਿਲਜੀਤ ਜੀ ਨਾਲ ਜਲਦੀ ਜਲਦੀ ਫਿਲਮ ਕਰ ਲਾਂ। ਤੁਸੀਂ ਚਲੋ, ਉਹਨਾਂ ਨੇ ਕਿਹਾ ਸੀ। ਅੱਛਾ ਠੀਕ ਆ, ਮੈਂ ਜ਼ਰੂਰ ਕਹੂੰਗਾ। ਹੈਰਾਨ ਹੋ ਗਏ ਹਾਂ ਦਿਲਜੀਤ ਨਾਲ ਹੀ ਫਿਲਹਾਲ, ਉਹਨਾਂ ਨੇ ਕਿਹਾ ਨਾ, ਤੇ ਉਹਨਾਂ ਨਾਲ ਕਰਨੀ। ਆਉਣ ਵਾਲੇ ਟਾਈਮ 'ਚ ਮੈਂ ਵੀ ਸ਼ਾਇਦ ਬੜਾ ਮਤਲਬ ਦਿਲਜੀਤ ਤੋਂ ਆਪਾਂ ਅਗਾਹ ਜਾਵਾਂਗੇ। ਅੱਛਾ ਫਿਲਮ ਕਰਨਾ ਚਾਹੁੰਦੇ ਜੀ, ਤੁਸੀਂ ਉੱਥੇ ਕੀ ਕੰਮ ਕਰਦੇ ਹੋ? ਮੈਂ
ਛੋਟੀ ਮੋਟੀ ਜੌਬ ਜੀ ਹੋਈ ਹੈ ਮੇਰੀ ਉੱਥੇ। ਅੱਛਾ ਤੁਹਾਡਾ ਜੀ ਕਰਦਾ ਫਿਲਮਾਂ 'ਚ ਕੰਮ ਕਰਨ ਨੂੰ? ਨਹੀਂ ਮੈਂ ਕਰ ਚੁੱਕਾ ਦੋ ਫਿਲਮਾਂ 'ਚ ਕੰਮ। ਕਿਹੜਾ ਰੋਲ ਮਿਲਿਆ ਸੀ? ਹਾਂਜੀ ਰੋਲ ਕਿਹੜਾ ਕੀਤਾ ਸੀ ਤੁਸੀਂ? ਭੁੱਲ ਗਿਆ ਜੀ ਰੋਲ ਦੀ ਗੱਲ ਲਈ ਤੇ ਭੁੱਲ ਗਏ। ਅੱਛਾ ਹੁਣ ਮੌਕਾ ਮਿਲੇ ਹੀਰੋ ਆਂਦਾ ਤੇ ਆ ਜਾਓਗੇ ਤੁਸੀਂ? ਬਿਲਕੁਲ ਆਵਾਂਗੇ। ਵਿਲਨ ਕਿਹਨਾਂ ਆਵਾਂਗੇ ਜੀ? ਹੁਣ ਹੀਰੋ ਦੀ ਜੇ ਹੀਰੋ ਦਾ ਮੌਕਾ ਮਿਲੇ ਤੇ ਹੀਰੋਇਨ ਕਿਹੜੀ ਹੋਣੀ ਚਾਹੀਦੀ? ਨਹੀਂ ਮੈਂ ਹੁਣ ਬੰਨੇ ਹੀ ਵਿਲਨ ਆ ਜੀ, ਹੀਰੋਇਨ ਜਿਹੜੀ ਮਰਜ਼ੀ ਹੋਵੇ। ਨਾ ਵਿਲਨ ਵੀ ਹੁੰਦੇ ਨਾ ਕੁੜੀਆਂ ਚੱਕ ਕੇ ਲੈ ਜਾਂਦੇ ਆ, ਜੇ ਤੁਹਾਨੂੰ ਮੌਕਾ ਮਿਲੇ ਕਿਹੜੀ ਹੀਰੋਇਨ ਨੂੰ ਚੱਕ ਕੇ ਲੈ ਕੇ ਜਾਓਗੇ? ਵਿਲਨ ਚੱਕ ਕੇ ਲੈ ਜਾਂਦੇ ਨਾ ਅਕਸਰ ਹੀਰੋਇਨਾਂ ਨੂੰ, ਤੁਹਾਨੂੰ ਮੌਕਾ ਮਿਲੇ ਤੇ ਕਿਹਨੂੰ ਲੈ ਕੇ ਜਾਓਗੇ? ਪੰਜਾਬੀ ਸਾਰੀ ਹੀਰੋਇਨ ਸਾਰੀਆਂ ਇੱਕੋ ਫਿਲਮ ਚੁੱਕ ਲੈਣਾ? ਨਹੀਂ ਜਦੋਂ ਵੀ ਜਿਹਦੇ ਨਾਲ ਵੀ ਸ਼ੂਟਿੰਗ ਹੋਊਗੀ ਬਸ ਉਹਨੂੰ ਚੁੱਕ ਕੇ ਲੈ ਜਾਣਾ। ਕੋਈ ਫੇਵਰੇਟ ਨਹੀਂ ਹੈਗੀ? ਨਾ ਫੇਵਰੇਟ ਕੋਈ ਨਹੀਂ ਹੈਗੀ ਜੀ, ਵਿਲਨ ਲਈ ਕੋਈ ਫੇਵਰੇਟ ਨਹੀਂ ਹੁੰਦੀ ਹੈਗੀ। ਬਸ ਚੱਕਣ ਤੇ ਜ਼ੋਰ ਤੇ ਕੰਮ ਆਪਣਾ ਕਰਨਾ ਹੈ ਜੀ। ਬਹੁਤ ਸ਼ੁਕਰੀਆ ਸਰ, ਕੋਈ ਪੈਗਾਮ ਦੇਣਾ ਚਾਹੁੰਦੇ ਹੋ ਤੁਸੀਂ? ਬਸ ਜੀ ਮੈਨੂੰ ਬਹੁਤ ਵਧੀਆ ਲੱਗਿਆ ਜੀ ਇੱਥੇ ਆ ਕੇ, ਤੇ ਬੜਾ ਲਹਿੰਦੇ ਪੰਜਾਬ ਦਾ ਬੜਾ ਹੀ ਬਹੁਤ ਮਿੱਠਾ ਸੁਭਾਅ ਆ, ਬਹੁਤ ਚੰਗਾ ਸੁਭਾਅ ਆ ਜੀ। ਬਹੁਤ ਸ਼ੁਕਰੀਆ ਸਰ, ਬਹੁਤ ਸ਼ੁਕਰੀਆ। ਤੈਨੂੰ ਦੂਸਰੇ ਮਾਈਕ ਦੀ ਆਦਤ ਪਈ ਆ ਨਾ, ਚਾਰ ਸੈਕਿੰਡ ਦਾ ਚੈੱਕ ਕਰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਨਾਜ਼ਰੀਨ, ਅੱਜ ਸਾਡੇ ਨਾਲ ਸਾਡਾ ਪੰਜਾਬ ਤੋਂ ਤੁਸੀਂ ਦੇਖ ਸਕਦੇ ਹੋ ਮਸ਼ਹੂਰ ਫੇਮਸ ਲੋਕ ਮੌਜੂਦ ਆ। ਖੁਸ਼ੀ ਸਾਡੇ ਨਾਲ ਨੇ ਤੇ ਸਾਡੇ ਨਾਲ ਬਹੁਤ ਔਖਾ ਜਿਹਾ ਇਹਨਾਂ ਦਾ ਨਾਮ ਆ ਰਿਪਨ। ਰਿਪਨ ਰਿਪਨ ਦਾ ਮਤਲਬ ਦੱਸੋ। ਰਿਪਨ ਦਾ ਮਤਲਬ ਹੁੰਦਾ ਹੈ ਇੱਕ ਕਿਰਨ, ਮਤਲਬ ਜਿਹੜੀ ਰੋਸ਼ਨੀ ਕਰਦੀ ਆ, ਜਿਵੇਂ ਅਸੀਂ ਰੋਸ਼ਨੀ ਕਰਕੇ ਨਾ ਸਾਰੇ ਜਾਣੇ ਨੂੰ ਅਸੀਂ ਦੁਨੀਆ ਘੁਮਾਉਂਦੇ ਹਾਂ। ਅੱਛਾ ਰਿਪਨ, ਵੈਸੇ ਤੇ ਮੈਂ ਚਾਹੇ ਤਾਂ ਪੰਜਾਬ ਦੇ ਬਹੁਤ ਸਾਰੇ ਲੋਕਾਂ ਦੇ ਨਾਮ ਸੁਣੇ, ਰਿਪਨ ਮੈਂ ਕਿਸੇ ਦਾ ਅੱਜ ਤੱਕ ਨਹੀਂ ਸੁਣਿਆ। ਨਹੀਂ ਰਿਪਨ ਬਹੁਤ ਰੇਅਰ ਹੈ, ਮਤਲਬ ਇਹ ਇੱਕ ਚਮਕਦਾ ਸਿਤਾਰਾ ਹੈ ਜਿਹੜਾ ਰੇਅਰ ਹੁੰਦਾ ਹੈ। ਆਪਣੀ ਤਾਰੀਫ ਆਪ ਹੁਣ ਕਰੀ ਜਾਂਦੇ। ਨਹੀਂ ਸਹੀ ਗੱਲ। ਅੱਛਾ ਮੈਨੂੰ ਦੱਸੋ ਕਿੰਨੇ ਨਾਮ ਰੱਖਿਆ ਤੁਹਾਡਾ? ਇਹ ਮੇਰੇ ਮਾਮਾ ਜੀ ਨੇ ਰੱਖਿਆ ਸੀ। ਉਹ ਬਹੁਤ ਪੜ੍ਹੇ ਲਿਖੇ ਸੀਗੇ, ਮਾਮਾ ਜੀ ਨੇ ਤਾਂ ਹੀ ਰੱਖਿਆ। ਮਾਮਾ ਜੀ ਨੇ ਸਹੀ ਫੈਸਲਾ ਕੀਤਾ ਜਾਂ ਗਲਤ? ਬਹੁਤ ਸਹੀ ਕੀਤਾ। ਨਹੀਂ ਸਹੀ ਕੀਤਾ। ਤੁਸੀਂ ਐ ਦੇਖੋ, ਆਪਣੇ ਦੋਵੇਂ ਪੰਜਾਬਾਂ ਚੋਂ ਬਹੁਤ ਘੱਟ ਲੋਕ ਆ ਜਿਹੜੇ ਤੁਹਾਨੂੰ ਸਾਡੇ ਵਾਲਾ ਕੰਮ ਕਰਦੇ ਮਿਲਦੇ ਆ। ਅਸੀਂ ਚਮਕਦੇ ਹੋਏ ਆ, ਤਾਂ ਹੀ ਮੈਂ ਕਿਹਾ ਤੁਹਾਨੂੰ। ਅੱਜ ਮੈਂ ਤੁਹਾਨੂੰ ਗੱਲਾਂ 'ਚ ਨਹੀਂ ਆਉਣ ਦਿੰਦਾ, ਵੈਸੇ ਤੁਸੀਂ ਨਹੀਂ ਆਉਣ ਦਿੰਦੇ ਹੁੰਦੇ, ਮੈਂ ਤੁਹਾਨੂੰ ਸੁਣਦਾ ਰਹਿਣਾ। ਨਹੀਂ ਨਹੀਂ, ਮੈਂ ਮੰਨਦੀ ਤੁਸੀਂ ਚਮਕਦੇ ਸਿਤਾਰੇ ਹੋ, ਚੰਨ ਨਾਲ ਲੈ ਕੇ ਫਿਰਦੇ ਹੋ, ਮੈਂ ਮੰਨਦੀ। ਮੈਂ ਕਿਦੋਂ ਕਹਿੰਦੀ ਕਿ ਨਹੀਂ। ਅੱਛਾ ਤੁਹਾਨੂੰ ਕਿੰਝ ਲੱਗਾ ਲੈਂਦਾ ਪੰਜਾਬ ਆ? ਬਹੁਤ ਸੋਹਣਾ ਲੱਗਿਆ, ਮਤਲਬ ਬਹੁਤ ਪਿਆਰ ਕਰਦੇ ਆ, ਤੇ ਸਾਰੇ ਜਾਣੇ ਮਾਰਕੀਟ ਗਏ ਜਾਂ ਗੁਰਦੁਆਰਾ ਸਾਹਿਬ ਆਏ ਜਾਂ ਅਸੀਂ ਬਾਰਡਰ ਜਦੋਂ ਕ੍ਰੋਸ ਕੀਤਾ, ਸਾਰੇ ਬਹੁਤ ਪਿਆਰ ਕਰਦੇ ਆ। ਸੱਚੀ ਆਇਆ ਸੀ ਹੱਥਾਂ ਦੀ, ਸਾਨੂੰ ਹੱਥਾਂ ਦੀ ਚੱਕ ਰੱਖਿਆ ਸੀ, ਆਪਣੇ ਆਪ ਚ ਤਾਂ ਹੈ ਹੀ ਨਹੀਂ ਅਜੇ ਤੱਕ। ਇਹਨਾਂ ਨੂੰ ਕਿਸੇ ਕੁੜੀ ਨੇ ਤਾਂ ਨਹੀਂ ਚੱਕਿਆ ਹੱਥਾਂ ਚ? ਨਹੀਂ ਨਹੀਂ, ਦੇਖਣ ਨੂੰ ਵੀ ਨਹੀਂ ਮਿਲੀ ਇਹਨਾਂ ਨੂੰ। ਇਹ ਚੱਕਣ ਵੀ ਨਹੀਂ ਦੇਣਾ, ਉੱਥੇ ਵੇਲਨੇ ਪਏ ਇਹਨੇ ਵਾਕਮਾ ਛੱਡ ਦੇ। ਅੱਛਾ ਇੰਜ ਹੁੰਦਾ ਕਿ ਫੈਨਸ ਬਹੁਤ ਜ਼ਿਆਦਾ ਹੋਣੇ, ਕਦੀ ਕੋਈ ਕੁੜੀ ਤੁਹਾਡੇ ਸਾਹਮਣੇ ਆ ਕੇ ਮਿਲੀ ਹੋਵੇ ਬੜੇ ਚਾਵਾਂ ਨਾਲ? ਕਦੇ ਵੀ ਐਦਾਂ ਨਹੀਂ। ਐਸੇ ਸਾਨੂੰ ਕਪਲ ਬਹੁਤ ਮਿਲਦੇ ਆ, ਬਟ ਕਦੇ ਐ ਨਹੀਂ ਮਿਲਿਆ ਕਿ ਰਿਪਨ ਜੀ ਤੁਸੀਂ ਮੇਰੀ ਜਾਨ ਹੋ, ਐਵੇਂ ਕਦੇ ਨਹੀਂ ਹੋਇਆ। ਤੇ ਇੰਜ ਕਦੀ ਹੋ ਗਿਆ ਤੇ ਕੀ ਕਰੋਗੇ? ਮੈਂ ਤਾਂ ਭੰਨ ਦੂੰਗੀ। ਤੁਸੀਂ ਇਹ ਕੋਈ ਡੰਡਾ ਫੜੂਗੇ ਜਾਂ ਜੁੱਤੀ ਲਾਉਂਗੇ, ਕੀ ਕਰੋਗੇ? ਕੀ ਕਰੂੰਗੀ? ਭੰਨ ਦੂੰਗੇ। ਨਹੀਂ ਭੰਨਦੇ ਤਾਂ ਨਹੀਂ। ਨਹੀਂ ਨਹੀਂ ਨਹੀਂ, ਛਿੱਤਰ ਲਾਣਗੇ ਅੱਡੀ ਵਾਲਾ। ਸਹੀ ਹੈ। ਨਹੀਂ ਨਹੀਂ, ਹੁਣ ਤਾਂ ਮਲਤਾਨੀ ਖੋਸਾ ਲੈ ਲਿਆ, ਉਹ ਲਾਉਣਗੇ, ਵੱਡਾ ਹੁੰਦਾ ਜ਼ਿਆਦਾ। ਨਹੀਂ ਨਹੀਂ, ਫਿਰ ਮੈਂ ਇਹੀ ਕਹੂੰਗੀ, ਮੈਂ ਕੋਈ ਪਿੰਡ ਵਾਲੀ ਨਾ ਜਾਣੀ ਤੁਹਾਨੂੰ ਬਹੁਤ। ਅੱਛਾ ਤੁਹਾਨੂੰ ਕਦੀ ਰਿਪਨ ਜੀ ਤੇ ਸ਼ੱਕ ਹੋਇਆ ਹੋਵੇ? ਨਹੀਂ, ਕਦੇ ਵੀ ਨਹੀਂ। ਕਦੀ ਫੋਨ ਚੱਕ ਕੀਤਾ ਹੋਵੇ? ਨਹੀਂ, ਮਤਲਬ ਸ਼ੱਕ ਹੋਵੇ ਤਾਂ ਹੋਵੇ ਜੇ ਇਹਨਾਂ ਤੋਂ, ਮਤਲਬ ਘੁੰਮਣ ਤੋਂ ਬਿਨਾਂ ਇਹਨਾਂ ਕੋਲੇ ਹੋਰ ਕੋਈ ਸਮਾਂ ਹੋਵੇ। ਸਮਾਂ ਹੀ ਮੈਨੂੰ ਨਹੀਂ ਦਿੰਦੇ, ਕਿਸੇ ਹੋਰ ਨੂੰ ਕੀ ਦੇਣਗੇ? ਕੀ ਪਤਾ ਬਹਾਨੇ ਨਾ ਜਾਂਦੇ ਹੋਣ, ਹੈ ਜੋ ਲੜਾਈ ਪਵਾਉਂਦੀ। ਕੀ ਪਤਾ ਬਹਾਨੇ ਨਾ ਜਾਂਦੇ ਹੋਣ ਕਿ ਮੈਂ ਚੱਲਾ ਵਾਂ ਦੋਸਤਾਂ ਵਾਲੇ ਜਾਂ ਕੋਈ ਡਿਨਰ ਆ, ਪਾਰਟੀ ਆ, ਤੇ ਪਤਾ ਚੱਲੇ ਕਿਸੇ ਹੋਰ ਨਾਲ ਬੈਠੇ ਆ। ਨਹੀਂ, ਮੈਂ ਨਾਲ ਹੀ ਜਾਂਦੀ ਹਾਂ ਹਮੇਸ਼ਾ। ਇਹ ਸਾਰੇ ਗੱਲਾਂ ਚਾਹ ਸਕਦੇ, ਜਿਵੇਂ ਤੁਸੀਂ ਇੱਕ ਪੰਜਾਬੀ ਚ ਕਹਾਵਤ ਸੁਣੀ, ਜਿਵੇਂ ਸੱਗੀ ਨਾਲ ਪਰਾਂਦਾ, ਬਸ ਉਹ ਕੰਮ ਆ ਸਾਡਾ। ਜਿੱਥੇ ਮੈਂ ਜਾਣਾ ਉੱਥੇ, ਜਦੋਂ ਅਸੀਂ ਯੂਨੀਵਰਸਿਟੀ ਪੜ੍ਹਦੇ ਹੁੰਦੇ ਸੀ ਨਾ, ਤੇ ਜਦੋਂ ਕੋਈ ਸਾਡੇ ਚੋਂ ਇੱਕ ਜਾਣੇ ਨੂੰ ਪੁੱਛਦਾ ਵੀ ਰਿਪਨ ਕਿੱਥੇ ਆ ਜਾਂ ਖੁਸ਼ੀ ਕਿੱਥੇ ਆ, ਉਹ ਕਹਿੰਦੇ ਇਕੱਠੀ ਹੋਣੇ ਯਾਰ, ਜਿੱਦੋਂ ਇਕੱਠੀ ਹੋਣੇ। ਲੱਭ ਲਓ ਰਿਪਨ ਨਾਲ ਹੀ ਹੋਊਗਾ ਜਾਂ ਰਿਪਨ ਨੂੰ ਲੱਭ ਲਓ ਖੁਸ਼ੀ ਨਾਲ ਹੀ ਹੋਊਗੀ। ਤੁਸੀਂ ਨਾਲ ਪੜ੍ਹਦੇ ਵੀ ਰਹੇ? ਹਾਂਜੀ ਹਾਂਜੀ ਹਾਂਜੀ, ਪੜ੍ਹਦੇ ਆ ਹਜੇ ਵੀ। ਹਜੇ ਵੀ ਪੜ੍ਹ ਰਹੇ ਹੋ? ਅੱਛਾ ਤੁਹਾਡਾ ਵਿਆਹ ਕਿੰਨੀ ਦੇਰ ਹੋ ਗਈ ਹੋਇਆ? ਇੱਕ ਸਾਲ। ਨਵਾਂ ਨਵਾਂ ਵਿਆਹ ਨਾਜ਼ਰੀ, ਨਵਾਂ ਨਵਾਂ ਚਾਹ, ਇਸ ਵਾਸਤੇ ਨਾਲ ਨਾਲ ਰਹਿੰਦੇ ਆ। 5 ਕੁ ਸਾਲ ਲੰਘਣ ਦੋ, ਰਿਪਨ ਜੀ ਨੇ ਆਪ ਹੀ ਕਹਿਣਾ ਵਾ ਘਰ। ਨਹੀਂ, ਸਾਨੂੰ 9 ਸਾਲ ਹੋ ਗਏ। 9 ਸਾਲ ਹੋ ਚਲੇ ਅਸਲ ਚ ਇਕੱਠਿਆਂ ਨੂੰ, ਵਿਆਹ ਤਾਂ ਸਾਡਾ ਜੇ 1 ਸਾਲ ਹੋਇਆ ਮਤਲਬ ਵਿਆਹ ਨੂੰ, ਤੇ ਇਹ ਮੈਨੂੰ ਲੱਗਦਾ ਨਹੀਂ ਆਉਣੇ ਚਾਹੀਦੇ ਹਾਲਾਤ ਵੀ 5 ਸਾਲਾਂ ਨੂੰ ਏਦਾਂ ਹੋ ਜੂ ਏਦਾਂ ਹੋ ਜੂ, ਇਹ ਉਹਨਾਂ ਨਾਲ ਹੁੰਦਾ ਜਨ ਆਪਾਂ ਸੋਚ ਸਮਝ ਕੇ ਫੈਸਲੇ ਲਏ ਨੇ।
ਨਹੀਂ ਇੱਥੇ ਸੋਚ ਸਮਝ ਕੇ ਫੈਸਲੇ ਲੈ ਵੀ ਲੈਣਾ ਲੈਂਦਾ ਪੰਜਾਬ 'ਚ ਤੇ ਬੰਦਾ 2-3 ਸਾਲ ਬਾਅਦ ਅੱਕਿਆ ਹੁੰਦਾ ਬੁੱਢੀ ਤੋਂ ਉਹ ਤੱਕਿਆ ਹੁੰਦਾ ਔਰ ਮੂੰਹ ਹੀ ਨਹੀਂ ਸਿੱਧਾ ਹੁੰਦਾ ਘਰ ਹੀ ਨਹੀਂ ਬੰਦੇ ਵੜਦੇ ਲੇਕਿਨ ਚੰਗੀ ਗੱਲ ਆ ਰੱਬ ਜੀ ਤੁਹਾਨੂੰ ਖੁਸ਼ ਰੱਖੇ ਲੇਕਿਨ ਸ਼ੱਕ ਕਰਨਾ ਚਾਹੀਦਾ ਹੈ ਧਿਆਨ ਰੱਖਣਾ ਚਾਹੀਦਾ ਹੁਣ ਮੈਂ ਕਰੂੰਗੀ ਅੱਗੇ ਲੜਾ ਰਹੇ ਆਪਾਂ ਨੂੰ ਆਈ ਨੋ ਬੰਦਾ ਸਟਾਰ ਹੋ ਜਾਵੇ ਨਾ ਤੇ ਬਹੁਤਾ ਨਾ ਡਰ ਰਹਿੰਦਾ ਵਾ ਬੁੱਢੀਆਂ ਨੂੰ ਕਿ ਪਿੱਛੇ ਪਿੱਛੇ ਤੁਹਾਨੂੰ ਪਤਾ ਨਾ ਫੈਨ ਫੈਨ ਕਰਕੇ ਚਿੰਬੜ ਜਾਂਦੀਆਂ ਵਾ ਸਹੀ ਹੈ ਸਹੀ ਹੈ ਇਹ ਤਾਂ ਗੱਲ ਹੈਗੀ ਖੁਸ਼ੀ ਬੁੱਢੀ ਨਹੀਂ ਨਾ ਇਹਨੇ ਬੁੱਢੀ ਹੋਣਾ ਇਹ ਜਵਾਨ ਕੁੜੀ ਹੈ ਅੱਛਾ ਸਾਡੇ ਨਾ ਇੱਥੇ ਬੁੱਢੀ ਮਤਲਬ ਔਰਤ ਨੂੰ ਕਹਿੰਦੇ ਨਾ ਖਵਾਤੀਨ ਜਿਹੜੀ ਮਾਈ ਬੁੱਢੀ ਨੇ ਸਾਡੇ ਬੁੱਢੀ ਕਹਿੰਦੇ ਜਿਹੜੀ ਉਹ ਸੋਟੀ ਲੈ ਕੇ ਤੁਰਨ ਲੱਗ ਜਾਂਦੀ ਹੈ ਜਦੋਂ ਇਹ ਬੁੱਢੀ ਹੋ ਗਈ ਅਕਸਰ ਮੈਨੂੰ ਲੋਕ ਪੁੱਛਦੇ ਕਿ ਬੁੱਢੀ ਬੁੱਢੀ ਕਿਉਂ ਕਹਿੰਦੀ ਆ ਮੈਂ ਕਿਹਾ ਬੁੱਢੀ ਮਤਲਬ ਔਰਤ ਫੀਮੇਲ ਉਹਨੂੰ ਕਹਿੰਦੇ ਆ ਨਾ ਕਿ ਕੋਈ ਜ਼ਿਆਦਾ ਜਿਹੜੇ ਏਜਡ ਆ ਉਹਨਾਂ ਨੂੰ ਨਹੀਂ ਕਹਿੰਦੇ ਹੈਗੇ ਜਿਵੇਂ ਆਪਣੇ ਉੱਧਰ ਕਈ ਵਾਰੀ ਰਿਪਨ ਬਲੌਗਿੰਗ 'ਚ ਕਹਿੰਦੇ ਹੁੰਦੇ ਨੇ ਕਿ ਇੱਧਰ ਭੈਣਾਂ ਅਤੇ ਬੁੜੀਆਂ ਨੇ ਤਾਂ ਮੈਂ ਰਿਪਨ ਕਹਿੰਦੀ ਰਿਪਨ ਐ ਨਾ ਬੋਲਿਆ ਕਰੋ ਕਈ ਵਾਰੀ ਆਪਾਂ ਸੋਚਦੇ ਹਾਂ ਬੁੜੀਆਂ ਮਤਲਬ ਵੀ ਓਲਡ ਹੈ ਨਾ ਉਹ ਚੀਜ਼ ਹੋ ਜਾਂਦੀ ਹੈ ਹਾਂਜੀ ਹਾਂ ਕਈ ਲੋਕ ਇੰਝ ਸੋਚਦੇ ਆ ਅੱਛਾ ਅੱਜ ਤੱਕ ਇਹਨਾਂ ਨੇ ਤੁਹਾਨੂੰ ਕਿਹੜਾ ਕੀਮਤੀ ਤੋਹਫ਼ਾ ਦਿੱਤਾ ਬੜਾ ਡਿਫਿਕਲਟ ਕੁਐਸਚਨ ਹੈ ਆ ਹੁਣੇ ਰੀਸੈਂਟਲੀ ਦੇ ਕੇ ਹਟਿਆ ਗੱਡੀ ਮੇਰੇ ਨਾਮ ਤੇ ਲੈ ਕੇ ਮੈਨੂੰ ਕਹਿੰਦੇ ਮੈਂ ਤੈਨੂੰ ਤੋਹਫ਼ਾ ਦਿੱਤਾ ਲਈ ਆਪਣੇ ਲਈ ਵੈਸੇ ਬੰਦੇ ਇੰਝ ਹੀ ਕਰਦੇ ਆ ਮੈਨੂੰ ਪੰਪ ਜੇ ਦੇਣ ਲਈ ਐਕਚੁਅਲੀ ਪਤਾ ਕੀ ਹੁੰਦਾ ਥੋੜਾ ਬਹੁਤ ਆਪ ਨੂੰ ਵੀ ਦੇਖਣਾ ਪੈਂਦਾ ਉਹ ਫਿਰ ਜਿੱਥੇ ਕਿਤੇ ਜਦੋਂ ਪ੍ਰੋਪਰਟੀ ਜਾਂ ਕੋਈ ਵੀ ਆਪਾਂ ਚੀਜ਼ ਆਪਾਂ ਮਤਲਬ ਲੇਡੀਜ਼ ਦੇ ਨਾਮ ਤੇ ਲੈਂਦੇ ਉਹ ਪੈਸੇ ਘੱਟ ਲੱਗਦੇ ਉਹ ਚ ਉਹ ਗਿਫਟ ਕਰ ਦਈਦੀ ਆ ਫਿਰ ਅੱਛਾ ਨਹੀਂ ਉਂਝ ਕੋਈ ਡਾਇਮੰਡ ਰਿੰਗ ਹੋ ਗਈ ਕੋਈ ਸੈੱਟ ਹੋ ਗਿਆ ਜਿਹਦੀ ਕੋਈ ਸ਼ੈ ਨਹੀਂ ਇਹਨਾਂ ਤਾਂ ਘਰ ਭਰ ਰੱਖਿਆ ਸਾਰਾ ਕੁਛ ਲੈ ਲਿਆ ਮੈਨੂੰ ਤਾਂ ਇਹ ਨਹੀਂ ਯਾਦ ਕਿੰਨੇ ਕਿੰਨੇ ਤੋਹਫੇ ਲੈ ਰੱਖੇ ਹੈਗੇ ਅੱਛਾ ਕਦੀ ਤੁਹਾਨੂੰ ਖੁਸ਼ੀ ਜੀ ਨੇ ਕੋਈ ਤੋਹਫਾ ਮਹਿੰਗਾ ਜਿਹਾ ਦਿੱਤਾ ਹੋਵੇ ਇਹਨਾਂ ਨੇ ਪਿਆਰ ਦਿੱਤਾ ਸਭ ਤੋਂ ਕੀਮਤੀ ਚੀਜ਼ ਮੈਨੂੰ ਤਾਂ ਲੱਗਦਾ ਹੈ ਕਿਉਂਕਿ ਇੰਨਾ ਪਿਆਰ ਕਰਦੀ ਹੈ ਖੁਸ਼ੀ ਮੈਨੂੰ ਸਾਰ ਮੇਰੇ ਨਾਲ ਜਿੱਥੇ ਜਾਵਾਂ ਕਿਉਂਕਿ ਕੁੜੀਆਂ ਲਈ ਨਾ ਬਹੁਤ ਮੁਸ਼ਕਲ ਹੁੰਦਾ ਘਰੋਂ ਬਾਹਰ ਨਿਕਲਣਾ ਜਾਂ ਮਤਲਬ ਸੈਕਰੀਫਾਈਸ ਕਰਨਾ ਮੈਂ ਯਾਰ ਇੱਥੇ ਨਹੀਂ ਰਹਿਣਾ ਇੱਥੇ ਨਹੀਂ ਰਹਿਣਾ ਹੈ ਨਾ ਅਤੇ ਜਿੱਥੇ ਵੀ ਜਾਂਦਾ ਮੇਰੇ ਨਾਲ ਕੰਫਰਟੇਬਲੀ ਘੁੰਮਦੀ ਹੈ ਮੇਰੇ ਲਈ ਸਭ ਤੋਂ ਕੀਮਤੀ ਚੀਜ਼ ਹੈ ਅੱਛਾ ਘਰ ਵਾਲੇ ਕੁਛ ਨਹੀਂ ਕਹਿੰਦੇ ਕਿਉਂਕਿ ਸ਼ਾਦੀ ਤੋਂ ਬਾਅਦ ਜ਼ਿੰਦਗੀ ਬਦਲ ਜਾਂਦੀ ਤੁਹਾਡੇ ਸਸੁਰਾਲ ਵਾਲੇ ਇਹ ਨਹੀਂ ਕਹਿੰਦੇ ਕਿ ਬੰਦੇ ਨਾਲ ਘੁੰਮਦੀ ਰਹਿੰਦੀ ਚਿਮੜੀ ਰਹਿੰਦੀ ਹੈ ਮਗਰੋਂ ਨਹੀਂ ਲੱਥਦੀ ਸੱਸ ਦਾ ਨਹੀਂ ਪੁੱਛਦੀ ਇੰਝ ਦੀ ਕੋਈ ਲੜਾਈ ਉਹ ਸਗੋਂ ਦੀ ਮੈਨੂੰ ਇੱਦਾਂ ਕਹਿੰਦੇ ਕਿ ਜਦੋਂ ਤੂੰ ਇਹਦੇ ਰਿਪਨ ਦੇ ਨਾਲ ਹੁੰਦੀ ਆ ਤਾਂ ਸਾਨੂੰ ਘਰੇ ਟੈਨਸ਼ਨ ਨਹੀਂ ਹੁੰਦੀ ਕੋਈ ਕਿਉਂਕਿ ਰਿਪਨ ਨਾ ਘੁੰਮਣ ਦੇ ਮਾਮਲੇ 'ਚ ਲਾਈਕ ਕਈ ਵਾਰੀ ਜਲਦਬਾਜ਼ੀ ਵਾਲੇ ਫੈਸਲੇ ਲੈਂਦੇ ਆ ਜਦੋਂ ਮੈਂ ਨਾਲ ਹੁੰਦੀ ਹਾਂ ਮੈਂ ਰਿਪਨ ਨੂੰ ਟੋਕਦੀ ਰਹਿੰਦੀ ਹਾਂ ਉਦੋਂ ਕਾਫੀ ਅੱਛਾ ਮੈਂ ਨਾ ਦੇਖੇ ਤੁਹਾਡੇ ਵਲੌਗ ਤੁਸੀਂ ਨਾ ਬਾਈਕ ਤੇ ਜਾ ਰਹੇ ਹੁੰਦੇ ਹੋ ਦੂਰ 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 ਇੰਨੀ ਚੇਰ ਬਹਿ ਜਾਂਦੇ ਹੋ ਬਾਈਕ ਤੇ ਥੱਕਦੇ ਨੇ ਮਤਲਬ ਹੁਣ ਨਹੀਂ ਮੈਂ ਥੱਕਦੀ ਪਹਿਲਾਂ ਪਹਿਲਾਂ ਹੁੰਦਾ ਸੀ ਹੁਣ ਮੈਂ ਘਰੇ ਬਹਿ ਕੇ ਥੱਕ ਜਾਂਦੀ ਹਾਂ ਮੰਨ ਲਓ ਹੁਣ ਚੇਅਰ ਤੇ ਬੈਠੀ ਆ ਮੈਂ ਤਾਂ ਹੁਣ ਥੱਕ ਜਾ ਅਸਲ 'ਚ ਪਤਾ ਕੀ ਹੁੰਦਾ ਚਲੋ ਅਸੀਂ ਘਰ ਹੁੰਦੇ ਹਾਂ ਮਤਲਬ ਪਹਿਲਾਂ ਪਹਿਲਾਂ ਤਾਂ ਮੈਨੂੰ ਕਹਿੰਦੇ ਸੀ ਵੀ ਯਾਰ ਆਪਾਂ ਇੰਨਾ ਘੁੰਮਦੇ ਹਾਂ ਇਦਾਂ ਕਰਦੇ ਹਾਂ ਨਾ ਹੁਣ ਜਦੋਂ ਅਸੀਂ 15 ਕੁ ਦਿਨ ਘਰ ਚੱਲ ਜਾਂਦੇ ਹਾਂ ਪਰ ਘਰੇ ਕੰਮ ਕਰਨੇ ਪੈਂਦੇ ਨੇ ਹੁਣ ਨੂੰਹ ਬਣ ਗਈ ਹੈ ਤੇ ਫਿਰ ਮੈਨੂੰ ਕਹਿੰਦੇ ਮੈਨੂੰ ਯਾਰ ਬਾਹਰ ਲੈ ਜਾ ਕਿਤੇ ਘੁੰਮੇ ਉਹਨੇ ਆਪਾਂ 10 ਦਿਨ ਹੁਣ ਘਰ ਨਾਲੋਂ ਬਾਹਰ ਠੀਕ ਆ ਅੱਜ ਤੁਸੀਂ ਕਿਹੜੇ ਕਿਹੜੇ ਮੁਲਕ 'ਚ ਗਏ ਹੋਏ ਹੋ ਅਸੀਂ ਤਕਰੀਬਨ ਏਸ਼ੀਆ ਸਾਰਾ ਕਵਰ ਕਰ ਲਿਆ ਮਤਲਬ 25-26 ਕੰਟਰੀ ਅਸੀਂ ਘੁੰਮ ਲਏ ਤੇ ਮਿਡਲ ਈਸਟ ਦੇ ਵੀ ਕਾਫੀ ਕੰਟਰੀ ਘੁੰਮ ਲਏ ਤੇ ਹੁਣ ਅੱਗੇ ਲੈਟਿਨ ਅਮਰੀਕਾ ਵਗੈਰਾ ਉਧਰ ਧਿਆਨ ਦੇਵਾਂਗੇ ਉਧਰ ਘੁੰਮਾਂਗੇ ਮਤਲਬ ਸਾਨੂੰ ਰੋਡ ਟ੍ਰਿਪ ਹੀ ਜ਼ਿਆਦਾ ਚੰਗੀ ਲੱਗਦੀ ਆ ਅੱਛਾ ਤੁਸੀਂ ਬਾਈ ਰੋਡ ਕਿਹੜੀ ਕਿਹੜੀ ਜਗ੍ਹਾ ਤੇ ਗਏ ਹੋ ਬਾਈ ਰੋਡ ਅਸੀਂ ਇੰਡੀਆ ਤੋਂ ਗਏ ਸੀਗੇ ਪਹਿਲਾ ਟੂਰ ਇੰਡੋਨੇਸ਼ੀਆ ਸਿੰਗਾਪੁਰ ਮਲੇਸ਼ੀਆ ਥਾਈਲੈਂਡ ਵੀਅਤਨਾਮ ਲਾਓਸ ਕੰਬੋਡੀਆ ਬਰਮਾ ਸਾਰਾ ਬਾਈ ਰੋਡ ਕੀਤਾ ਸੀ ਅਸੀਂ ਦੂਸਰਾ ਟੂਰ ਕੀਤਾ ਸੀ ਬਾਈ ਰੋਡ ਇੰਡੀਆ ਤੋਂ ਰਸ਼ੀਆ ਉਹਦੇ 'ਚ ਅਸੀਂ ਤੁਹਾਡੇ ਮੁਲਕ ਵਿੱਚੋਂ ਨਹੀਂ ਲੰਘਣਾ ਸੀ ਅਤੇ ਤੁਹਾਡੀਆਂ ਸਰਕਾਰਾਂ ਨੇ ਸਾਨੂੰ ਵੀਜ਼ਾ ਨਹੀਂ ਦਿੱਤਾ ਅਲੰਭ ਹੈ ਤੁਹਾਡੇ ਸਿਰ ਫਿਰ ਅਸੀਂ ਅਫਗਾਨਿਸਤਾਨ ਦਾ ਵੀਜ਼ਾ ਲਿਆ ਡਾਇਰੈਕਟਲੀ ਅਤੇ ਕਾਬੁਲ ਤੱਕ ਫਲਾਈ ਕੀਤਾ ਉਸ ਤੋਂ ਬਾਅਦ ਉਜ਼ਬੇਕਿਸਤਾਨ ਕਜ਼ਾਕਿਸਤਾਨ ਤੁਰਮਿਕਿਸਤਾਨ ਰਸ਼ੀਆ ਜਾਰਜੀਆ ਅਰਮੀਨੀਆ ਅਜ਼ਰਬਾਈਜਾਨ ਸਾਰਾ ਘੁੰਮੇ ਆ ਹਾਂਜੀ ਮੈਨੂੰ ਲੱਗਦਾ ਬੰਦਿਆਂ ਦੇ ਨਾਮ ਦੇ ਦੱਸਦੇ ਤੁਸੀਂ ਚੰਗੀ ਗੱਲ ਆ ਪਰ ਕਿੰਨੇ ਦਿਨ ਲੱਗੇ ਤੁਹਾਨੂੰ ਘੁੰਮਦਿਆਂ ਫਿਰਦਿਆਂ ਸਾਨੂੰ ਉਸ ਟੂਰ ਤੇ ਲੱਗੇ ਸੀ 3 ਮਹੀਨੇ 3 ਮਹੀਨੇ ਅਸੀਂ ਕੰਟੀਨਿਊ ਮਤਲਬ ਇੱਦਾਂ ਹੀ ਜਾਂਦੇ ਰਹੇ ਹੁਣ ਜਿਹੜਾ ਆਉਣ ਵਾਲਾ ਟ੍ਰਿਪ ਕਰ ਰਹੇ ਹਾਂ ਅਸੀਂ 6 ਮਹੀਨਿਆਂ ਦਾ ਕਰ ਰਹੇ ਹਾਂ ਮਤਲਬ 6 ਮਹੀਨੇ ਘਰੋਂ ਬਾਹਰ ਆਵਾਂਗੇ ਲਗਾਤਾਰ ਮਤਲਬ 6 ਮਹੀਨੇ ਕਿੱਥੇ ਕਿੱਥੇ ਘੁੰਮਣਾ ਇਹਦੇ 'ਚ ਹੈਗੇ ਆ 10-12 ਕੰਟਰੀ ਲਿਸਟ 'ਚ ਮਤਲਬ 10-12 ਕੰਟਰੀ ਵਿੱਚੋਂ ਦੀ ਲੰਘਣਾ ਅਜੇ ਪਲਾਨ ਕਰ ਰਹੇ ਹਾਂ ਰੂਟ ਪਲਾਨ ਹੋ ਰਿਹਾ ਹਾਂਜੀ ਵਧੀਆ ਵਾ ਭਈਆ ਇੰਜ ਦਾ ਕੰਮ ਕੋਈ ਹੋਣਾ ਚਾਹੀਦਾ ਵਾ ਇੰਜ ਦਾ ਮੈਨੂੰ ਇੱਕ ਬੰਦਾ ਲੱਭੇ ਜਿਹੜਾ ਮੇਰੇ ਨਾਲ ਘੁੰਮਦਾ ਹੀ ਫਿਰਦਾ ਰਵੇ ਤੇ ਮੈਂ ਵੀ ਇੰਜੀ ਇਹ ਕੰਮ ਦੇ ਬਹਾਨੇ ਨਾਲ ਘੁੰਮਾਂ ਹੈ ਰੋਟੀਆਂ ਨਹੀਂ ਲਾਉਣੀਆਂ ਪੈਣੀਆਂ ਵਧੀਆ ਨਾ ਬੜੀ ਜਾਨ ਜਾਂਦੀ ਹੈ ਸਹੀ ਹੈ ਸਹੀ ਘਰ ਦੇ ਕੰਮ ਨਹੀਂ ਹੁੰਦੇ ਪ੍ਰੋਗਰਾਮ ਜਿੰਨੇ ਮਰਜ਼ੀ ਕਰਾ ਲਓ ਨਹੀਂ ਜਦੋਂ ਪ੍ਰੋਗਰਾਮ ਕਰਨ ਲੱਗੇ ਤਾਂ ਘਰ ਦੇ ਕੰਮਾਂ ਦੀ ਜ਼ਰੂਰਤ ਹੀ ਕੀ ਰਹਿ ਜਾਂਦੀ ਹੈ
हाँ आ भी आना, तीन चार दिन पहले कि मेरी काम वाली चली गई। खुशी जी यकीन मनो मैनू जिंदगी च पहली बार पता चलिया कि औरतां जो कपड़े धोंदियां उन्हां नूं किन्नी तकलीफ हुंदी है। सही मैं कपड़े धोते मैनू जिंदगी च पहली बार लगे इन्नी तकलीफ सहंदियां औरतां। इन्ना जुल्म हुंदा ना ते इन्ने काम कंज कर लैंदियां। मैं दो दिन बीमार रही, मैं कोठिया नहीं गया। चलो असीं हुण तुहानूं वी असीं अपने नाल रला लैंदे आ। अज मैं चढ़दा पंजाब आणा, तुसीं मैनूं दस्सो मैं किस तरीके नाल आवां। ਅੱਜ ਨਾਲ ਹੀ ਲੈ ਜਾਂਦੇ ਤੁਹਾਨੂੰ ਬਾਰਡਰ ਟਪਾ ਲੈਣੇ ਆ, ਬੈਗ ਚ ਪਾ ਕੇ ਲੈ ਜਾਗੇ। ਆ ਜ਼ਾਲਮਾਂ ਨੇ ਜਾਣ ਨਹੀਂ ਦੇਣਾ। ਨਹੀਂ ਜ਼ਾਲਮ ਨਾ ਕਹੋ, ਸਾਡੀਆਂ ਸਰਕਾਰਾਂ ਅਸੀਂ ਵੀਜ਼ਾ ਦਵਾ ਦੇਣਾ ਤੁਹਾਨੂੰ, ਕੋਈ ਗੱਲ ਨਹੀਂ। ਸਾਡੀਆਂ ਸਰਕਾਰਾਂ ਨਹੀਂ, ਮਤਲਬ ਜਿਹੜੇ ਰੂਲਸ ਬਣੇ ਨਾ ਇੱਧਰ ਦੇ ਵੀ ਉੱਧਰ ਦੇ ਆ ਦਰਵਾਜ਼ੇ, ਇਹ ਜ਼ਾਲਮ ਆ। ਹਾਂਜੀ ਇਹ ਤਾਂ ਹੈ, ਵੰਡ ਅਸਲ 'ਚ ਆਪਣੇ ਪੰਜਾਬ ਦੀ ਹੋਈ ਹੈ, ਕਿਉਂਕਿ ਆਪਾਂ ਤਾਂ ਇੱਕੋ ਹੀ ਹਾਂ, ਹੈ ਨਾ। ਵੰਡਾ ਇੰਡੀਆ ਪਾਕਿਸਤਾਨ ਨਹੀਂ ਬਣਿਆ ਅਸਲ 'ਚ, ਪੰਜਾਬ ਵਿੱਚੋਂ ਦੀ ਵੰਡ ਹੋਈ ਹੈ, ਕਿਉਂਕਿ ਲਾਹੌਰ ਤੇ ਅੰਮ੍ਰਿਤਸਰ ਦਾ ਤਾਂ ਵੈਸੇ ਹੀ ਗੂੜਾ ਰਿਸ਼ਤਾ ਸੀਗਾ, ਜਿਹੜਾ ਕਿ ਦੋਵਾਂ ਦਾ ਆਪਣਾ ਅਲੱਗ ਅਲੱਗ ਹੋ ਗਿਆ। ਤੁਸੀਂ ਅੱਜ ਵੀ ਲਾਹੌਰ ਦਾ ਨਾਮ ਲੈ ਦਿਓ, ਹੈ ਨਾ, ਤੇ ਬੱਚਾ ਬੱਚਾ ਮਤਲਬ ਇੰਝ ਹੀ ਕਰਦਾ ਵੀ ਚੱਲੀਏ। ਮੈਂ ਤਾਂ ਬੈਠੀ ਬੈਠੀ ਇੰਸਟਾਗ੍ਰਾਮ 'ਤੇ ਲਾਹੌਰ ਦੀਆਂ ਗਲੀਆਂ ਦੇਖ ਦੇਖ ਮੈਨੂੰ ਐਂ ਲੱਗਦਾ ਐਵੇਂ ਬੰਦਾ ਕਹੀ ਜਾਂਦਾ ਇਟਲੀ ਸੋਹਣਾ, ਇਹ ਸੋਹਣਾ, ਲਾਹੌਰ ਕਿੰਨਾ ਸੋਹਣਾ। ਸਾਡੇ ਨਾਲ ਇੱਕ ਕਹਾਵਤ ਹੈ ਕਿ ਜਿਹਨੇ ਲਾਹੌਰ ਨਹੀਂ ਦੇਖਿਆ ਤਾਂ ਜੰਮਿਆ ਹੀ ਨਹੀਂ। ਅਸੀਂ ਹੁਣ ਅਸੀਂ ਆਪਣੀ ਜ਼ਿੰਦਗੀ 'ਚ ਜੰਮਣਾ ਚਾਹੁੰਦੇ ਹਾਂ। ਹੁਣ ਸਾਡੇ ਵੀ ਇਹੀ ਬੋਲਿਆ ਜਾਂਦਾ ਵਾ ਇੱਥੇ ਕਿ ਜਿਹਨੇ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਹੀ ਨਹੀਂ ਆ। ਚਲੋ ਤੁਸੀਂ ਫਿਰ ਵੀ ਦੇਖ ਸਕਦੇ ਹੋ, ਸਾਡੇ ਤਾਂ ਮਤਲਬ ਇੱਕ ਤਾਰ ਫਿਰੀ ਹੋਈ ਹੈ, ਸਾਡੇ ਲਈ ਬਹੁਤ ਮੁਸ਼ਕਲ ਹੋ ਜਾਂਦਾ। ਤੁਸੀਂ ਤਾਂ ਕਿਤੇ 500-400 ਕਿਲੋਮੀਟਰ ਰਹਿੰਦੇ ਹੋ, ਲਾਹੌਰ 'ਚ ਆਏ ਹੋਣੇ, ਹੈ ਨਾ, ਪਰ ਅਸੀਂ ਜੰਮਣਾ ਚਾਹੁੰਦੇ ਹਾਂ। ਹੁਣ ਤੁਸੀਂ ਕਦੋਂ ਤੁਹਾਡਾ ਇਰਾਦਾ ਜੰਮਣ ਦਾ? ਨੈਕਸਟ ਈਅਰ? ਨਹੀਂ ਨਹੀਂ, ਇਸ ਸਾਲ ਦੇ ਅਖੀਰ 'ਚ ਜਾਂ ਅਗਲੇ ਸਾਲ ਦੇ ਸ਼ੁਰੂ 'ਚ, ਮਤਲਬ 2023 ਆਪਾਂ ਜੰਮ ਜਾਣਾ, ਇੱਕ ਸਾਲ ਦੇ ਹੋ ਜਾਣਾ, ਉਦੋਂ ਨੂੰ ਨਿਊ ਬੋਰਨ ਬੇਬੀ ਹੋ ਜਾਵਾਂਗੇ ਉਦੋਂ ਅਸੀਂ। ਸਹੀ। ਅੱਛਾ ਖੁਸ਼ੀ ਜੀ ਇੱਕ ਰਿਕੁਐਸਟ ਆ, ਜਾਂਦਿਆਂ ਜਾਂਦਿਆਂ ਨਾ ਭਾਵੇਂ ਦੂਰੋਂ ਅਰਦਾਸ ਕਰ ਦਿਓ ਸੱਚੇ ਦਿਲ ਨਾਲ ਕਿ ਮੈਂ ਨਾ ਫਿਲਮਕਾਰੀ ਲਵਾਂ ਦਿਲਜੀਤ ਜੀ ਨਾਲ। ਜ਼ਰੂਰ ਜ਼ਰੂਰ, ਦਿਲਜੀਤ ਜੀ ਨਾਲ ਆਪਣੇ ਨੇੜਲੇ ਸੰਬੰਧ ਨੇ, ਤੁਸੀਂ ਕਹੋ ਮੈਂ ਫੋਨ ਲਾ ਦਿੰਦੀ ਹਾਂ ਹੁਣੇ। ਲਾਓ ਨਾ ਫੋਨ, ਮੈਂ ਤੇ ਲੱਭ ਰਹੀ ਹਾਂ ਕੋਈ ਬੰਦਾ। ਹੈਲੋ ਦਿਲਜੀਤ ਵੀਰੇ, ਅੱਛਾ ਬਿਜ਼ੀ ਹੋ, ਕਹਿੰਦੇ ਬਾਅਦ ਚੋਂ ਗੱਲ ਕਰੇ। ਇੱਕ ਦੋ ਪੰਜਾਬੀ ਸਿੰਗਰ ਤਾਂ ਨਾ ਸਾਡੇ ਵਲੌਗਸ ਦੇਖਦੇ ਆ, ਕਿਉਂਕਿ ਪਰਸਨਲੀ ਸਾਨੂੰ ਦੁਬਈ 'ਚ ਵੀ ਮਿਲੇ ਸੀਗੇ, ਉਹ ਕਹਿੰਦੇ ਆ ਵੀ ਅਸੀਂ ਦੇਖਦੇ ਹੁੰਦੇ ਆ ਤੁਹਾਡੇ ਵਲੌਗਸ, ਤੇ ਹੋ ਸਕਦਾ ਮਤਲਬ ਉਹ ਵੀ ਦੇਖਦੇ ਹੋਣੇ, ਯੂਟਿਊਬ ਤਾਂ ਸਾਰਿਆਂ ਕੋਲ ਸਾਂਝੀ ਆ, ਤੇ ਹੋ ਸਕਦਾ ਪਹੁੰਚ ਵੀ ਜਾਵੇ ਉਹਨਾਂ ਕੋਲ ਕਵਰ। ਦਿਲਜੀਤ ਵੀਰੇ ਨਾਲ ਤੁਹਾਡਾ ਪੋਸੀਬਲ ਹੋ ਵੀ ਸਕਦਾ ਕਿਉਂਕਿ ਰਿਪਨ ਦੇ ਸਿਸਟਰ ਨੇ ਜਿਹੜੇ ਉਹਨਾਂ ਦੇ ਕੋਲ ਹੀ ਆਉਂਦੇ ਜਾਂਦੇ ਰਹਿੰਦੇ ਨੇ, ਮੇਰੇ ਕਜ਼ਨ ਸਿਸਟਰ ਆ ਤੇ ਕੈਨੇਡਾ, ਤੇ ਉਹਨਾਂ ਦੇ ਘਰ ਆਉਂਦੇ ਜਾਂਦੇ ਆ, ਤੇ ਹੋ ਸਕਦਾ ਪਹਿਲੇ ਕਿਉਂ ਨਹੀਂ ਦੱਸਿਆ? ਬਸ ਹੁਣ ਤੁਹਾਨੂੰ ਦੱਸਦਾ, ਹੁਣ ਤੁਹਾਨੂੰ ਮਿਲਾ ਦੇਣਾ, ਜਦੋਂ ਤੁਸੀਂ ਚੜ੍ਹਦੇ ਪੰਜਾਬ ਆਓਗੇ ਤਾਂ ਤੁਹਾਨੂੰ ਮਿਲਾ ਦੇਣਾ, ਜਾਂ ਤੁਸੀਂ ਕੈਨੇਡਾ ਜਾਓਗੇ, ਯੂਐਸ ਜਾਓਗੇ ਤਾਂ ਦੱਸ ਦਿਓ, ਤਾਂ ਵੀ ਮਿਲਾ ਦੇਣਾ। ਨਹੀਂ ਮੇਰਾ ਹੈ ਵਾ ਵੈਸੇ, ਬਹੁਤ ਦਿਲ ਕਰ ਰਿਹਾ ਸਾਲ ਦੇ ਵਿੱਚ ਵਿੱਚ ਮੈਂ ਚੜ੍ਹਦਾ ਪੰਜਾਬ ਆਵਾਂ। ਹੁਣ ਮੈਨੂੰ ਇਹ ਵੀ ਨਹੀਂ ਪਤਾ ਕਿ ਕਿਸ ਤਰ੍ਹਾਂ ਆਵਾਂ, ਕੀ ਰੂਲਸ ਵਾ, ਕੀ ਕਰਨਾ ਪਏਗਾ ਕੀ ਨਹੀਂ। ਅਸਲ 'ਚ ਨਾ ਅਸੀਂ ਆਪਾਂ ਐਕਸਚੇਂਜਮੈਂਟ ਕਰਦੇ ਹਾਂ ਦੋਵੇਂ, ਅਸੀਂ ਦੇਖਣਾ ਲਹਿੰਦਾ ਪੰਜਾਬ, ਤੁਸੀਂ ਦੇਖਣਾ ਚੜ੍ਹਦਾ ਪੰਜਾਬ, ਤੁਸੀਂ ਸਾਨੂੰ ਬੁਲਾਓ ਅਸੀਂ ਤੁਹਾਨੂੰ ਬੁਲਾਉਂਦੇ ਹਾਂ। ਲੈ ਵਧੀਆ ਹੋ ਗਿਆ, ਹੋਰ ਕੀ ਚਾਹੀਦਾ ਵਾ, ਡਨ ਠੀਕ ਆ। ਜਾਂ ਆਪਾਂ ਗਵਰਨਮੈਂਟ ਨੂੰ ਇੱਦਾਂ ਕਹਿੰਦੇ ਹਾਂ, ਤੇ ਅਸੀਂ ਸਾਡੇ ਵਾਲੇ ਨੂੰ ਕਹਿੰਦੇ ਤੁਸੀਂ ਵੀਰਾਂ ਨੂੰ ਰੱਖ ਲਓ, ਤੁਸੀਂ ਸਾਨੂੰ ਕਹਿੰਦੇ ਤੁਸੀਂ ਇਹਨਾਂ ਨੂੰ ਰੱਖ ਲਓ, ਜਦੋਂ ਦਿਲ ਅੱਕ ਗਿਆ ਉਦੋਂ ਆ ਜਾਂਗੇ, ਇਹਨੂੰ ਕਹਿੰਦਾਂਗੇ ਤੁਹਾਨੂੰ ਇੱਕ ਦੇ ਬਦਲੇ ਦੋ ਮਿਲਣਗੇ। ਸਹੀ ਹੈ, ਸਾਡੇ ਆਪਾਂ ਸੋਚਦੇ ਸੋਚੇ ਜਾ ਸਕਦਾ ਵੈਸੇ, ਨਹੀਂ ਆਪਾਂ ਸੋਚ ਲਿਆ ਸੋਚ ਲਿਆ, ਕਿਤੇ ਕੰਮ ਕਰਦੇ ਆ ਨਾ, ਅਮਲ ਵੀ ਕਰਦੇ ਆ, ਤੇ ਮੇਰਾ ਤੇ ਬਹੁਤ ਦਿਲ ਕਰਦਾ, ਬਹੁਤ ਸਾਰੇ ਲੋਕ ਉੱਥੇ ਦੇ ਮੈਨੂੰ ਚਾਹੁੰਦੇ ਆ, ਬਹੁਤ ਪਿਆਰ ਕਰਦੇ ਆ, ਇੱਥੇ ਵੀ ਲੋਕ ਪਿਆਰ ਕਰਦੇ ਆ, ਲੇਕਿਨ ਜ਼ਿਆਦਾ ਮੈਂ ਇਹ ਚੀਜ਼ ਨੋਟ ਕੀਤੀ ਚੜ੍ਹਦਾ ਪੰਜਾਬ ਦੇ ਜਿਹੜੇ ਲੋਕ ਆ ਉਹ ਦੁਆ ਬਹੁਤ ਕਰਦੇ ਆ, ਪਿਆਰ ਤੇ ਕਰਦੇ ਦੁਆ ਬਹੁਤ ਕਰਦੇ ਆ, ਤੇ ਨਾਲੇ ਜ਼ਿਆਦਾ ਬੇਟੀ ਜਾਂ ਬੇਟਾ ਜਾਂ ਭੈਣ ਕਹਿਣਗੇ ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਆ। ਹਾਂਜੀ ਹਾਂਜੀ ਹਾਂਜੀ, ਅਸਲ 'ਚ ਪਤਾ ਕੀ ਆ, ਆਪਾਂ ਦੂਰ ਆ ਦੋਵੇਂ, ਮਤਲਬ ਸਾਨੂੰ ਤੁਹਾਡੀ ਜ਼ਬਾਨ ਬਹੁਤ ਮਿੱਠੀ ਲੱਗਦੀ ਆ, ਜਦੋਂ ਅਸੀਂ ਤੁਹਾਡੇ ਕੋਲ ਆਉਂਦੇ ਹਾਂ ਨਾ ਤੇ ਸਾਨੂੰ ਏਦਾਂ ਲੱਗਦਾ ਜੀ ਮੈਂ ਹੱਥਾਂ ਤੇ ਚੱਕ ਲੈਂਦਾ ਵੀ ਸੁਣੀ ਚਲੋ, ਤੁਹਾਨੂੰ ਏਦਾਂ ਲੱਗਦਾ ਜੇ ਤੁਸੀਂ ਉੱਧਰ ਲੈ ਨੂੰ ਸੁਣਦੇ ਹੋ ਕਿ ਇਹ ਬਹੁਤ ਪਿਆਰ ਕਰਦੇ, ਹੈ ਤਾਂ ਅਸਲ 'ਚ ਆਪਾਂ ਇੱਕੋ ਹੀ ਹੈ ਨਾ, ਫਿਰ ਕੀ ਹੋਇਆ 70 ਸਾਲ ਹੋ ਗਏ ਅਲੱਗ ਹੋ ਗਏ, ਹੈ ਤੇ ਤਾਂ ਕਰਕੇ ਇੱਕ ਦੂਜੇ ਦਾ ਪਿਆਰ ਜ਼ਿਆਦਾ ਇਹ ਆ। ਹਾਂਜੀ ਇਹ ਤੇ ਹੈ, ਅਸੀਂ ਇੱਕੋ ਹੀ ਹਾਂ, ਮੈਂ ਤੇ ਅਕਸਰ ਇਸ ਚੀਜ਼ ਨੂੰ ਮੈਂ ਇਗਨੋਰ ਕਰਦੀ ਕਿ ਮੈਂ ਇੰਡੀਆ ਪੰਜਾਬ ਤੋਂ ਹਾਂ, ਮੈਂ ਕਹਿੰਦੀ ਚੜ੍ਹਦਾ ਪੰਜਾਬ ਲਹਿੰਦਾ ਪੰਜਾਬ ਇੱਕੋ ਹੀ ਪੰਜਾਬ ਆ, ਬਸ ਦੋ ਹਿੱਸੇ ਕਰ ਦਿੱਤੇ ਗਏ ਆ, ਲੇਕਿਨ ਪਿਆਰ ਉਂਝੀ ਆ, ਹਾਲੇ ਵੀ ਪਿਆਰ ਉਂਝੀ ਆ, ਬਰਾਬਰ ਹੀ ਆ, ਔਰ ਚ ਕੋਈ ਕਮੀ ਨਹੀਂ ਆਈ ਹੈਗੀ। ਤੁਹਾਡੇ ਵੀ ਸਿੱਧੂ ਸੰਧੂ ਗਰੇਵਾਲ ਬਾਜਵੇ ਚਹਿਲ ਤੁਹਾਡੇ ਵੀ ਆ, ਸਾਡੇ ਵੀ ਆ, ਸਾਰੇ ਸੇਮ ਹੀ ਆ,
हाँ जी हाँ जी आ बहुत शुक्रिया थोड़ा कि तुसी मैनु बर्दाश्त किया टाइम दिता चंगा लगे मिलके रियली सानू बहुत दिलों खुशी आए थैंक यू सो मच बहुत शुक्रिया असर जानते जानते कोई पैगाम देना चाहो लेंदे पंजाब वास्ते लेंदे पंजाब वास्ते प्यार सारे नू मतलब तो बहुत सारा खुश रहन आबाद रहन क्योंकि जिवें दा साडा अपना पंजाब है उवें दी असी इहनू पंजाब नू समझदे आ साडे नाल मतलब दिन दुगनी रात चौगनी तरक्की करे ते खुश रहन आबाद रहन बहुत शुक्रिया खुशी जी तुसी कुछ कहना चाहुंदे हो मैं तो यही कहना चाहनी हूँ भी जिन्ना प्यार अपना बनया हुआ परमात्मा इदा ही होर बना के रखे तो जेडे बार्डर बुर्डर जिन्हें छेती खुल जाए है ना जी हूँ सू आ राहदारी जी मिली आ ਇਹ ਨਾ ਹੋਵੇ ਮਤਲਬ ਇਹ ਪੂਰਾ ਹੀ ਰਾਹ ਖੁੱਲ ਕੇ ਰਹਿਣਾ ਚਾਹੁੰਦੇ ਆ ਸਾਡਾ ਦਿਲ ਕਰੇ ਅਸੀਂ ਜਾਈਏ ਆਈਏ ਵਰਤੀਏ ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਹਨ ਕਿ ਅਸੀਂ ਲਾਹੌਰ ਜਾਂਦੇ ਹੁੰਦੇ ਸੀ ਆ ਜਾਂਦੇ ਸੀ ਤੇ ਇਕੱਲਾ ਪੰਜਾਬ ਹੀ ਦੇ ਦੇਣਾ ਇਧਰਲਾ ਸਾਰਾ ਕੁਝ ਇੱਕ ਹੋ ਸਹੀ ਕੋਈ ਗੱਲ ਨਹੀਂ ਮੈਂ ਵਾਗਾ ਬਾਰਡਰ ਤੇ ਗਈ ਸੀ ਨਾਜ਼ਰੀ ਪਿਛਲੇ ਦਿਨਾਂ ਚ ਤੁਸੀਂ ਮੇਰੀ ਵੀਡੀਓ ਵੇਖੀ ਹੋਣੀ ਉੱਥੇ ਟ੍ਰੇਨ ਖੜੀ ਆ ਚੜਦਾ ਪੰਜਾਬ ਦੀ ਮੈਂ ਟ੍ਰੇਨ ਚਲਾਣੀ ਬਸ ਸਿੱਖਣੀ ਆ ਤੇ ਮੈਂ ਆਪ ਹੀ ਲੈ ਕੇ ਆ ਜਾਣੀ ਦੇਖਿਓ ਸਿੱਖਣ ਦੋ ਠੀਕ ਆ ਸਹੀ ਹੈ ਸਹੀ ਹਾਂ ਜੀ ਜਿਵੇਂ ਅੱਜ ਅਸੀਂ ਬੱਸ ਚ ਉਤਰ ਗਏ ਸੀ ਆਉਂਦੇ ਆਉਂਦੇ सही हो गया चलो नाज़रीन इजाजत दो अपनी अबीरा नो ते जल्दी थोड़े नाल नवी वीडियो दे विच मुलाकात होगी शुक्रिया थैंक यू